ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅਤੇ ਕਿਉਂ ਇਕੱਠੇ ਨੇ ਸਾਰੇ ਇੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਨੇ, ਕੀ ਰੀਜ਼ਨ ਕੀ ਹੈ ਜੀ? ਇਹ ਸਾਰੇ ਕਿਸਾਨਾਂ ਦੇ ਹੱਕ ਵਿੱਚ ਖੜੇ ਹੋਏ ਨੇ, ਕਿਉਂਕਿ ਜੋ ਮੋਦੀ ਸਰਕਾਰ ਨੇ ਰੂਲ ਬਣਾਏ ਨੇ ਉਹ ਸਾਰੇ ਕਿਸਾਨਾਂ ਦੇ ਅਗੇਂਸਟ ਨੇ। ਤਾਂ ਸਾਰੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਉਹ ਜੇ ਮੋਦੀ ਸਰਕਾਰ ਹੈ ਉਹ ਆਪਣੇ ਰੂਲ ਜਿਹੜੇ ਉਹ ਚੇਂਜ ਕਰੇ। ਰੂਲ ਹੈ ਕੀ ਨੇ, ਕਿਹੜੀ ਇਹਦੇ 'ਚ ਐਸੀ ਬੁਰੀ ਚੀਜ਼ ਹੈ? ਉਹ ਜੋ ਉਹਨਾਂ ਨੂੰ ਮਤਲਬ ਉਹਨਾਂ ਦਾ ਮੁੱਲ ਸੀ ਕਿਸਾਨਾਂ ਦੀ ਫਸਲ ਦਾ, ਉਹ ਐਗਜੈਕਟ ਨਹੀਂ ਮਿਲ ਰਿਹਾ। ਅਤੇ ਕਿਸਾਨ ਇਸ ਵਾਸਤੇ ਸਾਰੇ ਜੇ ਉਹ ਵੀ ਦਿੱਲੀ ਵਿੱਚ ਪ੍ਰੋਟੈਸਟ ਕਰ ਰਹੇ ਨੇ, ਅਤੇ ਅਸੀਂ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਹਾਂ। ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਇੱਥੇ ਕਿਸ ਮਕਸਦ ਵਾਸਤੇ ਇਕੱਠੇ ਹੋਏ? ਥੋੜ੍ਹਾ ਕੈਮਰੇ ਦੇ ਅੱਗੇ ਆ ਜਾਣਾ ਪਲੀਜ਼। ਕੀ ਰੀਜ਼ਨ ਹੈ ਜੀ? ਜਿੱਦਾਂ ਸਾਡੇ ਕਿਸਾਨਾਂ ਨੂੰ ਇੰਨਾ ਤੰਗ ਕੀਤਾ ਜਾ ਰਿਹਾ ਪੰਜਾਬ 'ਚ, ਬਿਨਾਂ ਮਤਲਬ ਤੋਂ ਹੀ ਬਿੱਲ ਪਾਸ ਕਰਕੇ ਉਹਨਾਂ ਨੂੰ ਇੰਨਾ ਹੀ ਇੰਟਰਪਟ ਕੀਤਾ ਜਾ ਰਿਹਾ ਉਹਨਾਂ ਦੀ ਲਾਈਫ 'ਚ, ਸੋ ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ। ਅੱਛਾ, ਠੀਕ ਹੈ। ਹਾਂ, ਸਾਡੇ ਮਲਿਕ ਸਾਹਿਬ ਅੱਛਾ। ਹਾਂ, ਸਤਿ ਸ਼੍ਰੀ ਅਕਾਲ ਮਲਿਕ ਸਾਹਿਬ। ਇੰਨੀ ਵੱਡੀ ਤਾਦਾਦ 'ਚ ਇੱਥੇ ਲੋਕ ਇਕੱਠੇ ਹੋਏ ਨੇ, ਕੀ ਰੀਜ਼ਨ ਹੈ ਇਹਦੀ? ਇਹ ਜੀ, ਲਾਸਟ ਸਪਟੈਂਬਰ ਦੇ ਵਿੱਚ ਮੋਦੀ ਸਰਕਾਰ ਨੇ ਇੰਡੀਆ ਦੇ ਵਿੱਚ ਫਾਰਮਿੰਗ ਦੇ 3 ਕਾਨੂੰਨ ਪਾਸ ਕੀਤੇ ਸੀ। ਉਹ 3 ਕਾਨੂੰਨ ਜਿਹੜੇ ਆ ਉਹ ਫਾਰਮਰਸ ਨੇ ਪ੍ਰੋਟੈਸਟ ਕੀਤਾ, ਉਹਨਾਂ ਨੇ ਇੰਨੀ ਕਾਹਲੀ ਦੇ ਵਿੱਚ ਉਹ ਰੂਲਸ ਪਾਸ ਕਰਤੇ ਕਿ ਇੱਕ ਦਿਨ ਦੇ ਵਿੱਚ ਜਿਨ੍ਹਾਂ ਨੇ ਬਿਨਾਂ ਡਿਸਕਸ਼ਨ ਦੇ ਉੱਤੇ ਬਿਨਾਂ ਕੰਸਲਟੇਸ਼ਨ ਫਾਰਮਰਸ ਦੇ ਨਾਲ ਆਰਾਮ ਨਾਲ ਪਾਸ ਕਰ। ਕਾਨੂੰਨ ਹੈ ਕੀ ਨੇ ਬੇਸਿਕਲੀ ਜਿਹਦੇ ਮੁਤਲਕ ਇੰਨਾ ਜ਼ਿਆਦਾ ਸ਼ੋਰ ਸ਼ਰਾਬਾ ਹੋ ਗਿਆ? ਹਕੂਮਤ ਇਹ ਕਹਿ ਰਹੀ ਹੈ ਕਿ ਅਸੀਂ ਫਾਰਮਰਸ ਦੇ ਹੱਕ ਦੇ ਵਿੱਚ ਕਾਨੂੰਨ ਪਾਸ ਕੀਤੇ ਨੇ, ਜਦਕਿ ਸਾਰੇ ਪ੍ਰੋਟੈਸਟਰ ਨਜ਼ਰ ਆ ਰਹੇ ਨੇ ਕਿ ਅਸੀਂ ਹਕੂਮਤ ਨੇ ਹੱਕ ਪਾਸ ਨਹੀਂ ਕੀਤੇ। ਕਾਨੂੰਨ ਹੈ ਕੀ ਨੇ, ਕਿਸਾਨਾਂ ਦਾ ਕਿਸ ਤਰ੍ਹਾਂ ਉਹਦੇ ਵਿੱਚ ਨੁਕਸਾਨ ਹੋ ਰਿਹਾ? ਇਹਨਾਂ ਨੇ ਬੇਸਿਕਲੀ ਜਿਹੜਾ ਪਹਿਲਾਂ ਹੁੰਦਾ ਸੀ ਤੁਹਾਡੀ ਲੋਕਲ ਮੰਡੀ ਦੇ ਵਿੱਚ ਤੁਸੀਂ ਕਣਕ ਦੇ ਸਕਦੇ ਸੀ, ਅਤੇ ਹਰ ਸਟੇਟ ਨੇ ਲੋਅ ਪਾਸ ਕੀਤੇ ਸੀ ਕਿ ਆਪਣੀ ਕਣਕ ਜਿਹੜੀ ਮੰਡੀ ਦੇ ਵਿੱਚ ਦੇ ਸਕਦੇ ਆਪਣਾ ਬੀਜ। ਇਹਨਾਂ ਨੇ ਕੀ ਕਰਤਾ ਹੁਣ ਕਿ ਇਹਨਾਂ ਨੇ ਬਣਾ ਦਿੱਤਾ 1 country 1 market। ਉਹਦੇ 'ਚ ਕੀ ਹੋ ਰਿਹਾ ਕਿ ਕਾਰਪੋਰੇਟ ਜਿਹੜੇ ਆ ਜਾ ਕੇ ਤੁਹਾਡੀ ਫਾਰਮਿੰਗ ਖਰੀਦ ਲੈਣਗੇ। ਉਹਨਾਂ ਨੇ ਕਰਨਾ ਕੀ ਆ ਕਿ ਪਹਿਲੀ ਵਾਰੀ ਜਾ ਕੇ ਫਾਰਮਿੰਗ ਜਿਹੜੀ ਆ ਉਹਨਾਂ ਨੇ ਮਹਿੰਗੀ ਦੇ ਕੇ ਅਤੇ ਕਿਸਾਨਾਂ ਨੂੰ ਲੈ ਆਉਣਾ, ਅਤੇ ਮੰਡੀਆਂ ਆਊਟ ਆਫ ਬਿਜ਼ਨਸ ਚਲੇ ਜਾਣਗੀਆਂ। ਜਦੋਂ ਮੰਡੀਆਂ ਆਊਟ ਆਫ ਬਿਜ਼ਨਸ ਚਲੇ ਜਾਣਗੀਆਂ ਫਿਰ ਇਹਨਾਂ ਦਾ ਕੋਈ ਕੰਪੀਟੀਸ਼ਨ ਨਹੀਂ ਰਹਿਣਾ ਕਾਰਪੋਰੇਟ ਵਰਲਡ ਦਾ। ਸੋ ਵਟ ਦੇ ਵਿਲ ਡੂ ਟੈਕਨੀਕਲੀ, ਫਿਰ ਉਹਨਾਂ ਨੇ ਪ੍ਰਾਈਜ਼ ਲੋਅਰ ਕਰ ਦੇਣੀ। ਸਰਕਾਰ ਜਿਹੜੀ ਆ ਉਹ ਮਿਨੀਮਮ ਸਪੋਰਟ ਪ੍ਰਾਈਜ਼ ਗਰੰਟੀ ਨਹੀਂ ਕਰਦੀ ਪਈ। ਸੋ ਇਹ ਬੜੀ ਵੱਡੀ ਸਾਜਿਸ਼ ਹੈ ਜਿੰਨਾ ਕੋਈ, ਜਿਹੜੇ ਕਿ ਸਾਡੇ ਫਾਰਮਰ ਜਿਹੜੇ ਹੈਗੇ ਆ ਭਾਵੇਂ ਇਹਨਾਂ ਨੂੰ ਸਮਝਦੇ ਆ ਕਿ ਇਹ ਜ਼ਿਆਦਾ ਬੈਕਵਰਡ ਆ, ਇਹ ਸਰਕਾਰ ਨਾਲੋਂ ਵੀ ਜ਼ਿਆਦਾ ਐਡਵਾਂਸ ਆ। ਜਦੋਂ ਸਰਕਾਰ ਨੇ ਪਹਿਲੀ ਵਾਰੀ ਆਡੀਅੰਸ ਹੀ ਲਿਆਉਂਦੇ ਸੀ ਇਹਨਾਂ ਨੇ ਉਦੋਂ ਹੀ ਵਿਰੋਧ ਕਰਨਾ ਸ਼ੁਰੂ ਕਰਤਾ ਹੈ। ਸਰਕਾਰ ਨੂੰ ਪਤਾ ਸੀ ਪਲਸ ਆਫ ਟਾਈਮ, ਪਰ ਇਹ ਸਰਕਾਰ ਹਮੇਸ਼ਾ ਹੀ ਧੱਕਾ ਕਰਦੀ ਆਈ ਆ। ਡੀਮੋਨੇਟਾਈਜੇਸ਼ਨ ਦੇ ਵਿੱਚ 3 ਘੰਟੇ ਦਾ ਨੋਟਿਸ ਦੇ ਕੇ 8 ਵਜੇ ਆਏ ਅਤੇ 12 ਵਜੇ ਸਾਰੇ ਇਹਨਾਂ ਨੇ ਜਿਹੜੀ ਕਰੰਸੀ ਇਨਵੈਲੀਡੇਟ ਕਰਤੀ। ਜਦੋਂ ਨੇ ਲੋਕਡਾਊਨ ਕੀਤਾ ਉਦੋਂ ਵੀ ਇਹਨਾਂ ਇੱਦਾਂ ਹੀ ਕੀਤਾ। ਲੇਕਿਨ ਮਲਿਕ ਸਾਹਿਬ, ਉਹ ਤਾਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਵਿਚਲੇ ਜਿਹੜੇ ਏਜੰਟ ਨੇ ਮੰਡੀਆਂ ਦੇ ਅਸੀਂ ਉਹ ਖਤਮ ਕਰ ਰਹੇ ਹਾਂ, ਓਪਨ ਮਾਰਕੀਟ ਹੈ, ਫ੍ਰੀ ਮਾਰਕੀਟ ਹੈ। ਤੁਸੀਂ, ਮੈਂ ਕੈਮਰੇ ਦੇ ਅੰਦਰ ਆ ਜਾਣਾ ਭਾਈ, ਮੈਂ ਤੁਹਾਡਾ ਵੀ ਇੰਟਰਵਿਊ ਲੈਣਾ ਹੁਣ। ਐਡ ਆਨ ਚਾਹਣਾ ਕਰ ਰਹਾ ਹਾਂ ਓਪਨ ਮਾਰਕੀਟ ਦੀ। ਹਾਂਜੀ, ਓਪਨ ਮਾਰਕੀਟ ਦੀ ਜਿਹੜੀ ਗੱਲ ਹੁੰਦੀ ਆ, ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਓਪਨ ਮਾਰਕੀਟ ਆਲਰੇਡੀ ਐਗਜ਼ਿਸਟ ਕਰ ਰਹੀ ਹੈ। ਯੂਪੀ ਦਾ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਆਪਾਂ। ਯੂਪੀ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਹੋਈ ਹੈ, ਕੋਰਨ ਦੀ ਗੱਲ ਕਰਦੇ ਆਪਾਂ, ਮੱਕੀ ਜਿਹਨੂੰ ਕਹਿੰਦੇ ਹਾਂ, ਮੱਕੀ ਨੂੰ ਸਰਕਾਰ ਦਾ ਮੁੱਲ ਹੈਗਾ MSP ਦਿੱਤੀ ਹੋਈ ਹੈ, ਮਿਨੀਮਮ ਸਪੋਰਟ ਪ੍ਰਾਈਜ਼ 1800 ਰੁਪਈਏ ਯੂਪੀ 'ਚ, ਠੀਕ ਹੈ ਜੀ। ਪਰ ਉਹ ਪ੍ਰਾਈਵੇਟਾਈਜ਼ ਆ, ਸਰਕਾਰ ਕਹਿੰਦੀ ਅਸੀਂ MSP 1800 ਕਰਤੀ, ਬਸ ਅਸੀਂ ਖਰੀਦਾਂਗੇ ਨਹੀਂ ਗੇ ਕੋਰਨ, ਕਿਉਂਕਿ ਉਹ ਐਸੈਂਸ਼ੀਅਲ ਕਮੋਡਿਟੀ 'ਚ ਨਹੀਂ ਆਉਂਦੀ ਆ, ਠੀਕ ਹੈ ਜੀ। ਹੁਣ ਕੀ ਹੁੰਦਾ, ਯੂਪੀ ਦਾ ਜਿਹੜਾ ਕਿਸਾਨ ਆ ਉਹ 850 'ਚ ਵੇਚ ਰਿਹਾ ਮੱਕੀ ਨੂੰ। ਕੀ ਤੁਹਾਨੂੰ ਰਿਲਾਇੰਸ ਵਾਲੇ ਸਸਤੀ ਮੱਕੀ ਦੇ ਰਹੇ ਆ? ਹਾਂਜੀ, ਕੀ ਤੁਹਾਨੂੰ ਰਿਲਾਇੰਸ ਵਾਲੇ ਸਸਤੀ ਮੱਕੀ ਦੇ ਰਹੇ ਆ? ਨਹੀਂ ਦੇ ਰਹੇ।
ਕਿਸਾਨ ਤੋਂ 850 ਚ ਖਰੀਦੇ ਆ, ਗੌਰਮੈਂਟ ਕਹਿ ਰਹੀ 1800 ਮਿਨੀਮਮ ਸਪੋਰਟ ਪ੍ਰਾਈਸ ਹੈ, ਤੁਹਾਨੂੰ ਰਿਲਾਇੰਸ ਵਾਲੇ ਸਟੋਰ 170 ਦੀ ਬੋਰੀ ਦਿੰਦੇ ਆ 5 ਕਿਲੋ ਜੀ, ਜੋ ਗੌਰਮੈਂਟ ਕਹਿ ਰਹੀ ਹੋ ਨਹੀਂ ਰਿਹਾ, ਉਹ ਹੋ ਨਹੀਂ ਰਿਹਾ ਗੌਰਮੈਂਟ ਕਿਸਾਨਾਂ ਨੂੰ ਧੋਖਾ ਦੇਣ ਦਾ। ਸਿਰਫ ਹਰਿਆਣਾ ਤੇ ਪੰਜਾਬ ਦੇ ਵਿੱਚ ਚੌਲ ਤੇ ਵੀਟ ਦੇ ਉੱਤੇ ਮਿਨੀਮਮ ਸਪੋਰਟ ਪ੍ਰਾਈਸ ਨੂੰ ਗਰੰਟੀ ਕਰਦੀ ਹੈ ਸਰਕਾਰ। ਨਾਮ ਕੀ ਹੈ? ਮੇਰਾ ਨਾਮ ਜੀ ਡਾਕਟਰ ਅਮਨਦੀਪ ਸਿੰਘ। ਡਾਕਟਰ ਸਾਹਿਬ ਇੱਕ ਚੀਜ਼ ਮੈਂ ਬਿਲਕੁਲ ਮੈਂ ਤੁਹਾਡੇ ਸਾਥ ਸਾਥ ਨੂੰ ਜਜ਼ਬਾਤ ਨੂੰ ਸਮਝਣਾ ਵਾ, ਪ੍ਰੋਟੈਸਟ ਸਿਰਫ ਆਸਟ੍ਰੇਲੀਆ 'ਚ ਨਹੀਂ ਬਲਕਿ ਪੂਰੀ ਦੁਨੀਆ 'ਚ ਹੋ ਰਹੇ ਨੇ ਇਸ ਟਾਈਮ, ਕਿਸਾਨ ਸਫ਼ਰ ਕਰ ਰਹੇ। ਸਹੀ ਮੈਸੇਜ ਦੇਣਾ ਵੀ ਜ਼ਰੂਰੀ ਆ, ਕਿਉਂਕਿ ਮੋਸਟ ਆਫ ਦਾ ਮੀਡੀਆ ਕਹਿ ਰਿਹਾ ਵੀ ਪ੍ਰੋਬਲਮ ਕੀ ਹੈ, ਸਰਕਾਰ ਕਹਿ ਰਹੀ ਹੈ MSP ਨੂੰ ਅਸੀਂ ਮੰਨਦੇ ਹਾਂ, ਮੰਨਦੇ ਕਿਵੇਂ ਆ, ਗੌਰਮੈਂਟ 5 ਸਾਲ ਦੀ ਹੈ, ਠੀਕ ਹੈ, ਤੁਸੀਂ ਕੰਸਟੀਟਿਊਸ਼ਨ 'ਚ ਲਾਅ ਪਾਸ ਕਰੋ ਵੀ MSP ਤੇ ਅਸੀਂ ਇਹਨੂੰ ਖਰੀਦਾਂਗੇ, ਸਰ ਗੱਲ ਖਤਮ। ਲੇਕਿਨ ਸਰਕਾਰ ਵੀ ਆਪਣੀ ਬਿਆਨ ਤੇ ਦੇ ਰਹੀ ਹੈ ਇਸ ਹਵਾਲੇ ਨਾਲ, ਸਰਕਾਰ ਦਾ ਤੇ ਇਹੀ ਕਹਿਣਾ ਵਾ ਕਿ ਅਸੀਂ ਕਿਸਾਨਾਂ ਨੂੰ, ਸਾਡੇ ਮੁਲਕ ਦੇ ਕਿਸਾਨ ਨੇ, ਪੰਜਾਬੀ ਨੇ, ਅਸੀਂ ਕਿਉਂਕਿ ਜ਼ਿਆਦਾਤਰ ਤੇ ਮਾਲ ਆਪਣਾ ਫਸਲਾਂ ਪੰਜਾਬ 'ਚ ਹੁੰਦੀਆਂ ਨੇ, ਹਕੂਮਤ ਦਾ ਤੇ ਇਹ ਕਹਿਣਾ ਵਾ ਕਿ ਅਸੀਂ ਤੇ ਇਹਨਾਂ ਨੂੰ ਰਿਲੀਫ ਦੇ ਰਹੇ ਹਾਂ, ਅਗਰ ਹਕੂਮਤ ਤੁਹਾਡਾ ਫਾਇਦਾ ਕਰ ਰਹੀ ਹੈ ਫਿਰ ਵੀ ਤੁਸੀਂ ਇੱਥੇ ਮੋਦੀ ਮੁਰਦਾਬਾਦ ਦੇ ਨਾਰੇ ਲਾ ਰਹੇ ਹੋ ਜੀ। ਨਾ ਜੀ, ਹਕੂਮਤ ਫਾਇਦਾ ਨਹੀਂ ਕਰ ਰਹੀ, ਪਹਿਲੀ ਗੱਲ ਹੈਗੀ ਆ, ਤੁਸੀਂ ਕੁਐਸਚਨ ਹੀ ਤੁਸੀਂ ਗਲਤ ਪੁੱਛ ਰਹੇ ਹੋ। ਇੱਕ ਸਰਕਾਰ ਕਿਹਦੇ ਲਈ ਲਾਅ ਬਣਾਉਂਦੀ ਆ, ਆਪਾਂ ਨੂੰ ਪੜ੍ਹਾਇਆ ਜਾਂਦਾ, ਸਾਰਿਆਂ ਨੇ ਪੜ੍ਹੀ ਆ ਹਿਸਟਰੀ, ਸਿਵਿਕ ਸਭਾ ਪੜ੍ਹੀ ਆ, ਗੌਰਮੈਂਟ ਇਜ਼ ਫੋਰ ਦਾ ਪੀਪਲ, ਉਹ ਸਾਰੇ ਪੀਪਲ ਤਾਂ ਬਾਰਡਰ 'ਤੇ ਬੈਠੇ ਆ, ਉਹ ਕਹਿੰਦੇ ਸਾਨੂੰ ਲਾਅ ਮਨਜ਼ੂਰ ਨਹੀਂ ਗਾ, ਉਹ 5 ਜਾਣੇ ਜਾਂ 10 ਜਾਣੇ ਕਿਉਂ ਕਹਿੰਦੇ ਆ ਵੀ ਲਾਅ ਲਾਉਣਾ, ਜਦੋਂ ਮੋਸਟ ਆਫ ਦੀ ਇੱਕ ਪੰਜਾਬ ਦੀ ਨਹੀਂ ਗੱਲ ਹੈਗੀ, ਇਹ ਸਾਰੇ ਫਾਰਮਰਸ ਦੀ ਗੱਲ ਹੈਗੀ ਆ, ਸਾਰਾ ਫਾਰਮਰ ਕਹਿੰਦਾ ਲਾਅ ਗਲਤ ਆ, ਇਹਨੂੰ ਵਾਪਸ ਲਓ, ਗੱਲ ਮੁੱਕ ਗਈ ਤਾਂ ਉਹਨੂੰ ਵਾਪਸ ਲੈ ਲਓ, ਕੰਫਲਿਕਟ ਕੀ ਆ, ਕੰਫਲਿਕਟ ਕੋਈ ਹੈ ਹੀ ਨਹੀਂ ਗਾ, ਇਹਨੂੰ ਕ੍ਰੀਏਟ ਕੀਤਾ ਜਾ ਰਿਹਾ। ਤੁਸੀਂ ਕੀ ਸਮਝਦੇ ਹੋ ਕਿ ਅਗਰ ਇਹ ਲਾਅ ਵਾਪਸ ਨਹੀਂ ਹੁੰਦਾ ਤੇ ਇਤਜਾਜ ਕਦੋਂ ਤੱਕ ਜਾਰੀ ਰਹੇਗਾ, ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਵਾਪਸ ਨਹੀਂ ਹੁੰਦਾ ਲਾਅ? ਬਿਲਕੁਲ ਜੀ, ਗਵਰਨਮੈਂਟ ਪਹਿਲਾਂ ਕਹਿੰਦੀ ਸੀਗੀ ਵੀ ਲਾਅ ਸਹੀ ਆ, ਪ੍ਰਾਈਮ ਮਿਨਿਸਟਰ ਨੇ ਮੋਦੀ ਨੇ ਕਿਹਾ ਵੀ ਇਹ ਲਾਅ ਬਿਲਕੁਲ ਸਹੀ ਆ, ਆ ਹੁਣ ਪਿਛਲੀ ਮੀਟਿੰਗ 'ਚ ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਮੰਨਦੇ ਹਾਂ ਇਹ ਗਲਤ ਹੈਗੀ, ਅਸੀਂ ਸੋਧ ਕਰ ਦਿੰਦੇ ਹਾਂ, ਤਾਂ ਪਹਿਲਾਂ ਤਾਂ ਸਰਕਾਰ ਕਹਿੰਦੀ ਸੀ ਇਹ ਗਲਤ ਹੈ ਹੀ ਨਹੀਂ ਗਾ, ਹੁਣ ਸਰਕਾਰ ਕਹਿੰਦੀ ਹੈ ਵੀ ਇਹ ਗਲਤ ਹੈਗਾ, ਅਸੀਂ ਉਹਨੂੰ ਸੋਧਦੇ ਹਾਂ, ਇਹਦੇ ਤਾਂ ਅੱਗੇ ਵੀ ਜਾਣਗੇ, ਇਹ ਪ੍ਰੋਟੈਸਟ ਉਦੋਂ ਤੱਕ ਚੱਲੂਗਾ ਕਿਉਂਕਿ ਕਾਮਨ ਪ੍ਰੋਟੈਸਟ ਹੋ ਗਿਆ ਹੈਗਾ ਜਦੋਂ ਤੱਕ ਇਹ ਵਾਪਸ ਨਹੀਂ ਲਏ ਜਾਂਦੇ ਲਾਅ। ਬਿਲਕੁਲ ਠੀਕ, ਬਹੁਤ ਸ਼ੁਕਰੀਆ। ਦੇਖੋ ਜੀ, 1-2 ਬਿਲੀਅਨ ਪਾਪੂਲੇਸ਼ਨ ਹੈ ਇੰਡੀਆ ਦੀ, ਫਾਰਮਰਸ ਉਹਦੀ ਫੂਡ ਸਿਕਿਉਰਿਟੀ ਕਰਦੀ ਆ, ਇੰਡੀਆ ਬਾਹਰੋਂ ਨਹੀਂ ਪ੍ਰੋਡਿਊਸ ਕਰਦਾ, ਇੰਡੀਆ ਐਕਸਪੋਰਟ ਕਰਦਾ। ਬਿਲਕੁਲ ਐਕਸਪੋਰਟ ਹੈ ਨਾ ਜੀ, ਉਹ 2 ਬਿਲੀਅਨ ਪਾਪੂਲੇਸ਼ਨ ਦੀ ਫੂਡ ਸਿਕਿਉਰਿਟੀ ਫਾਰਮਰ ਇੰਸ਼ੋਰ ਕਰਦਾ, 60% ਤੋਂ ਉੱਤੇ ਪਾਪੂਲੇਸ਼ਨ। ਦੱਸ ਦਈਏ ਜਿਹੜੀ ਆਪਾਂ ਗੱਲ ਕਰਦੇ ਹਾਂ,
ਸਤਿ ਸ਼੍ਰੀ ਅਕਾਲ ਜੀ, ਸੇਫ ਪੰਜਾਬ ਫਾਰਮਰਸ, ਕਿਆ ਸਿਰਫ ਪੰਜਾਬ ਦਾ ਮਾਮਲਾ ਹੈ, ਬਾਕੀ ਸਾਰਿਆਂ ਨੂੰ ਕੋਈ ਮਸਲਾ ਨਹੀਂ ਇਹਦੇ ਨਾਲ? ਨਹੀਂ ਜੀ, ਇਹ ਵੇਖਿਆ ਜਾਵੇ ਪੰਜਾਬ ਜੋ ਇਹ ਮਸਲਾ ਚੱਲ ਰਿਹਾ ਇਹਦੇ 'ਚ ਪੰਜਾਬ ਲੀਡ ਕਰਨ ਦਿਆ ਜੀ, ਬਾਕੀ ਸਾਰੇ ਸਟੇਟ ਹੀ ਇੰਡੀਆ ਦੇ ਜੋ ਕਿ ਉਸ 'ਚ ਇਨਵੋਲਵ ਨੇ। ਅਤੇ ਪੰਜਾਬ ਦਾ ਮਸਲਾ ਕਿਉਂ ਸਾਹਮਣੇ ਆ ਰਿਹਾ? ਕਿਉਂਕਿ ਪੰਜਾਬ ਨੂੰ ਸੈਂਟਰ ਵੱਲੋਂ ਵੀ ਹੈਡਲਾਈਨ ਬਣਾਇਆ ਜਾ ਰਿਹਾ, ਪੰਜਾਬ ਮੇਨ ਇੱਕ ਫਰੂਟ ਬਾਸਕਿਟ ਹੈ ਪੂਰੇ ਇੰਡੀਆ ਵਾਸਤੇ ਤੁਸੀਂ। ਹਾਂਜੀ ਹਾਂਜੀ। ਅੱਛਾ, ਕੀ ਕਾਨੂੰਨ ਨੇ ਐਸੇ? ਮੋਦੀ ਸਰਕਾਰ ਤਾਂ ਬਿਲਕੁਲ ਕਹਿ ਰਹੀ ਅਸੀਂ ਤਾਂ ਤੁਹਾਡਾ ਭਲਾ ਚਾਹ ਰਹੇ ਹਾਂ, ਤੁਹਾਡੇ ਫਾਇਦੇ ਵਾਸਤੇ ਕਾਨੂੰਨ ਬਣਾਏ ਨੇ, ਜਦਕਿ ਫਾਰਮਰ ਇਸ ਚੀਜ਼ ਤੋਂ ਹੈਪੀ ਨਹੀਂ ਨੇ। ਫਾਰਮਰ ਦੇਖੋ ਜੀ, ਇਹ ਫਾਰਮਰ ਜਿਹੜੀ ਇੱਕ ਆਮ ਆਦਮੀ ਜਿਹੜਾ ਇੱਕ ਪਿੰਡ ਦਾ ਕਿਸਾਨ ਹੈ, ਦੇਖੋ ਜਿਹੜਾ ਉੱਚ ਵਰਗ ਹੈ ਉਹ ਆਪਦੇ ਥਾਂ 'ਤੇ ਸਟੈਂਡ ਆ, ਉਹ ਉੱਚ ਵਰਗ ਆਪਦੇ ਆਪ ਨੂੰ ਹੋਰ ਆਪਣੇ ਆਪ ਨੂੰ ਜਿੰਨਾ ਕਿ ਡਿਵੈਲਪ ਕਰੇਗਾ, ਪਰ ਜਿਹੜਾ ਬੰਦਾ ਅੱਜ ਤੱਕ ਗਰੀਬ ਮਜ਼ਦੂਰ ਹੈ, ਜਿਹਦੇ ਕੋਲ 2 ਕਿੱਲੇ ਜ਼ਮੀਨ ਆ, 4 ਕਿੱਲੇ ਜ਼ਮੀਨ ਆ ਪਿੰਡਾਂ ਦੇ ਵਿੱਚ, ਉਹ ਬੰਦਾ ਸਟਰਗਲ ਕਰ ਰਿਹਾ। ਕਿਉਂਕਿ ਜੇ ਇਹਨਾਂ ਨੇ ਸਿੱਧਾ ਹੀ ਜਿਹੜਾ ਕਾਨੂੰਨ ਨੂੰ ਲੈ ਕੇ ਆ ਰਹੇ ਆ, ਵਿੱਚ ਕੜੀ ਨੂੰ ਜਿਹੜਾ ਕਿ ਕੱਟ ਰਹੇ ਆ, ਠੀਕ ਹੈ ਨਾ, ਉਸ ਦੇ ਵਿੱਚ ਜਿਹੜਾ ਗਰੀਬ ਕਿਸਾਨ ਆ ਉਹ ਬਹੁਤ ਸਟਰਗਲ ਕਰੇਗਾ। ਠੀਕ ਹੈ, ਬਹੁਤ ਸ਼ੁਕਰੀਆ ਜੀ ਭਾਈ। ਮੈਂ ਕਿਹਾ ਆਓ ਨਾ ਇੱਥੇ, ਮੈਂ ਹਾਂਜੀ ਭਾਈ, ਉਹਨਾਂ ਨੇ ਬੜੀ ਅੱਛੀ ਬਰੀਫਿੰਗ ਦਿੱਤੀ ਅੱਗੇ, ਤੁਸੀਂ ਇੱਧਰ ਆ ਜਾਓ ਕੈਮਰੇ ਦੇ ਅੱਗੇ ਪਲੀਜ਼। ਹਾਂਜੀ, ਪੂਰੀ ਦੁਨੀਆ ਦੇ ਵਿੱਚ ਅਸੀਂ ਦੇਖਿਆ ਪ੍ਰੋਟੈਸਟ ਹੋ ਰਹੇ ਨੇ, ਪੂਰੀ ਦੁਨੀਆ ਦਾ ਮੀਡੀਆ ਕਵਰ ਕਰ ਰਿਹਾ, ਹਰ ਜਗ੍ਹਾ ਦੇ 'ਤੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਉੱਠ ਰਹੀ ਹੈ, ਇਹ ਸਿਲਸਿਲਾ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਇਹ ਰੂਲਸ ਵਾਪਸ ਨਹੀਂ ਹੋ ਜਾਂਦੇ? ਸਾਡਾ ਜੀ ਇੱਕ ਅਸੂਲ ਹੈ, ਅਸੀਂ ਅੱਜ ਤੱਕ ਜਿੱਤੇ ਬਿਨਾਂ ਮੁੜੇ ਨਹੀਂ ਅਤੇ ਮੁੜਨਾ ਇੱਥੋਂ ਵੀ ਨਹੀਂ। ਇਸ ਤੋਂ ਵਧੀਆ ਜੇ ਜਵਾਬ ਚਾਹੀਦਾ ਤਾਂ ਹੋਰ ਕੀ ਚਾਹੀਦਾ? ਨਹੀਂ, ਜਵਾਬ ਤਾਂ ਬੜਾ ਵਧੀਆ ਤੁਹਾਡਾ, ਲੇਕਿਨ ਅਗਰ ਇਹਨਾਂ ਪ੍ਰੋਟੈਸਟ ਤੋਂ ਅੱਗੇ ਵੀ ਕੋਈ ਲਾਇਆ ਅਮਲ ਹੈ, ਤੁਸੀਂ ਸਮਝਦੇ ਹੋ ਕਿ ਇਹ ਪ੍ਰੋਟੈਸਟ ਇੱਥੇ ਜਿਹੜਾ ਅਸੀਂ ਕਰ ਰਹੇ ਹਾਂ, ਮੈਂ ਬੜਾ ਐਪਰੀਸ਼ੀਏਟ ਕਰਨਾ ਕਿ ਤੁਸੀਂ ਆਪਣੇ ਦੇਸ਼ ਦੇ ਕਿਸਾਨ ਭਾਈਆਂ ਸੇ ਤੇ ਇਕੱਠੇ ਹੋਏ ਹੋ, ਉਹਨਾਂ ਦੇ ਹੱਕ 'ਚ ਆਵਾਜ਼ ਉਠਾ ਰਹੇ ਹੋ। ਨਹੀਂ ਨਹੀਂ ਨਹੀਂ, ਇਹ ਜੀ ਸਿਰਫ ਨੈਸ਼ਨਲ ਪ੍ਰੋਟੈਸਟ ਨਹੀਂ ਹੈ, ਇਹ ਗਲੋਬਲ ਪ੍ਰੋਟੈਸਟ। ਗਲੋਬਲ ਪ੍ਰੋਟੈਸਟ ਹੈ, ਬਿਲਕੁਲ ਜੀ, ਇਹ ਫਾਰਮਰਸ ਹਰੇਕ ਦੇਸ਼ 'ਚ ਹੁੰਦੇ ਆ। ਜੇ ਅਸੀਂ ਇਹਨਾਂ ਦੇਸ਼ਾਂ 'ਚ ਪਹੁੰਚੇ ਤੇ ਵਧੀਆ ਜ਼ਿੰਦਗੀ ਜਿਉਂ ਰਹੇ ਤਾਂ ਉਸ ਜ਼ਮੀਨ ਸਿਰ ਤੇ ਹੀ ਪਹੁੰਚ ਕਰ ਰਹੇ ਹਾਂ, ਕੁਛ ਵੀ ਕਰ ਰਹੇ ਪਹੁੰਚੇ ਹਾਂ, ਫਾਰਮਿੰਗ ਸਿਰ ਤੇ ਪਹੁੰਚੇ ਹਾਂ। ਸਾਡੇ ਬਾਪੂ ਨੇ ਹੱਡ ਤੋੜ ਕੇ ਕਮਾਈ ਕੀਤੀ ਹੈ, ਸਾਡੇ ਦੇ ਪੈਸਾ ਲਾ ਕੇ ਇੱਥੇ ਭੇਜਿਆ, ਅਸੀਂ ਇਸ ਕਰਕੇ ਆਏ, ਅਸੀਂ ਖੜਾਂਗੇ ਭਾਵੇਂ ਸਾਨੂੰ ਇਸ ਲਈ ਮਰਨਾ ਵੀ ਪੈ ਜਾਵੇ, ਅਸੀਂ ਮਰਾਂਗੇ। ਅੱਛਾ, ਲੇਕਿਨ ਇਹ ਚੀਜ਼ਾਂ ਦੀ ਤੁਸੀਂ ਕੀ ਪਿੱਛੇ ਇੰਡੀਆ ਦੇ ਅੰਦਰ ਤੁਹਾਨੂੰ ਕੋਈ ਤਸੱਲੀ ਦੇ ਰਹੀ ਹੈ? ਹਕੂਮਤ ਸੀਰੀਅਸ ਵੀ ਲੈ ਰਹੀ ਹੈ ਇਹਨਾਂ ਚੀਜ਼ਾਂ ਨੂੰ, ਪ੍ਰੋਟੈਸਟ ਨੂੰ, ਕਿਸਾਨਾਂ ਦੀ ਆਵਾਜ਼ ਨੂੰ, ਤਕਲੀਫ ਨੂੰ, ਦਰਦ ਨੂੰ? ਜੇ ਸੀਰੀਅਸ ਨਾ ਲੈਂਦੀ ਅੱਜ ਤੱਕ ਮੋਦੀ ਸਰਕਾਰ ਨੇ ਕਿਸੇ ਨਾਲ ਗੱਲ ਨਹੀਂ ਕੀਤੀ ਸਾਡੇ ਕੋਲ। ਗੱਲ ਸ਼ੁਰੂ ਹੋ ਗਈ ਹੈ, ਗੱਲ 3 ਕਰੀ 4 ਪੜਾਵਾਂ ਦੀ ਹੋ ਚੁੱਕੀ ਹੈ, 5ਵੇਂ ਪੜਾਅ ਦੀ ਗੱਲ ਕੱਲ੍ਹ ਨੂੰ ਹੋਣੀ ਹੈ। ਪ੍ਰੈਸ਼ਰ ਇਸੇ ਤਰ੍ਹਾਂ ਹੀ ਸਸਟੇਨ ਰੱਖੋਗੇ ਜਦ ਤੱਕ ਗੱਲ ਤੋੜ ਨਹੀਂ ਚੜ ਜਾਂਦੀ? ਇਸੇ ਤਰ੍ਹਾਂ ਹੀ ਰਹੂਗਾ, ਨਾ ਸਾਡੇ ਬਾਪੂ ਉੱਥੇ ਬੈਠੇ ਆ ਤੇ ਅਸੀਂ ਇੱਥੇ ਖੜੇ ਹਾਂ। ਬਹੁਤ, ਕੋਈ ਆਵਾਮ ਨੂੰ ਮੈਸੇਜ ਦੇਣਾ ਚਾਹੋ? ਆਵਾਮ ਨੂੰ ਮੈਸੇਜ, ਸਾਡੇ ਸਾਰੇ ਕੌਮ ਜਾਗਰੂਕ ਹੋ ਚੁੱਕੀ ਹੈ, ਇਕੱਠੇ ਹੋ ਗਏ ਨੇ, ਇਕੱਠੇ ਹੋ। ਆਵਾਮ ਨੂੰ ਮੈਸੇਜ ਇਹ ਹੈਗਾ ਵੀ ਜੀ ਸਾਰੇ ਜਾਣੇ ਇਕੱਠੇ ਹੋ, ਇਹ ਸਾਡਾ ਹੱਕ ਨਹੀਂ, ਅਸੀਂ ਇਹ ਕੋਈ ਪੰਜਾਬ ਦਾ ਮੁੱਦਾ ਨਹੀਂਗਾ, ਇਹ ਕੋਈ ਇੰਡੀਆ ਦਾ ਮੁੱਦਾ ਨਹੀਂਗਾ, ਇਹ ਕਿਸਾਨ ਦਾ ਮੁੱਦਾ, ਫਾਰਮਰਸ ਦਾ ਮੁੱਦਾ, ਸਾਰੇ ਵਰਲਡ 'ਚ ਫਾਰਮਰ ਹੁੰਦੇ ਆ, ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਇਹ ਕੋਈ ਸਾਡਾ ਪੋਲੀਟੀਕਲ ਕੋਈ ਰਿਲੀਜੀਅਸ ਮੁੱਦਾ ਨਹੀਂ ਹੈਗਾ। ਇਹ ਇੱਕ ਚੀਜ਼ ਹੋਰ ਮੈਂ ਦੱਸਣੀ ਚਾਹੁੰਦਾ ਵੀ ਜਿਹੜੇ ਸਾਡੇ ਵੀਰ ਭਰਾ ਜਿਹੜੇ ਉੱਥੇ ਇਸ ਟਾਈਮ ਇੰਡੀਆ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਸਾਡੇ ਸਿੱਖ ਵੀਰ ਜਿਹੜੇ ਉੱਥੇ ਦਿੱਲੀ ਜਾ ਕੇ ਬੈਠੇ ਆ, ਇੱਕ ਥੋੜ੍ਹਾ ਜਿਹਾ ਸੰਦੇਸ਼ ਅਸੀਂ ਇਹ ਦੇਣਾ ਚਾਹੁੰਦੇ ਉਹਨਾਂ ਵੀਰਾਂ ਭਰਾਵਾਂ ਨੂੰ, ਕਿਉਂਕਿ ਵਿੱਚ ਬੜੇ ਇਹੋ ਜਿਹੇ ਬੰਦੇ ਵਿੱਚ ਇਨਵੋਲਵ ਹੋਏ ਪਏ ਆ ਜਿਹੜੇ ਕਿ ਇਸ ਚੀਜ਼ ਮੂਵਮੈਂਟ ਨੂੰ ਖਰਾਬ ਕਰਨਾ ਚਾਹੁੰਦੇ ਆ। ਮੇਰੇ ਵੀਰ, ਪਲੀਜ਼ ਅਲਰਟ ਰਹੋ, ਇਸ ਚੀਜ਼ ਤੋਂ ਬਚ ਕੇ ਚੱਲੋ, ਅਸੀਂ ਇਹ ਜੋ ਮੁਹਿੰਮ ਚਲਾਈਏ ਇਹਨੂੰ ਅਸੀਂ ਸਕਸੈਸ ਕਰਨਾ ਹੈ। ਨਾਜ਼ਰੀਨ, ਪੂਰੀ ਦੁਨੀਆ ਮੈਂ ਇੰਡੀਅਨ ਫਾਰਮਰਸ ਰੋਡ ਕੇ ਉੱਪਰ ਹੈ, ਕਹਿ ਰਹੇ ਹੈ ਹਮਾਰਾ ਰਿਲੀਜੀਅਸ ਮਸਲਾ ਨਹੀਂ ਹੈ, ਪੋਲੀਟੀਕਲ ਮਸਲਾ ਨਹੀਂ ਹੈ, ਇੰਡੀਆ ਕੇ ਖਿਲਾਫ ਮਸਲਾ ਨਹੀਂ ਹੈ, ਬਲਕਿ ਸਿਰਫ ਇਨ ਕਵਾਨੀਨ ਕੇ ਖਿਲਾਫ ਮਸਲਾ ਹੈ।
کہ جو بھی فارمرز کے قوانین ہیں اگر جس طرح سے یہ قوانین بنائے گئے ہیں ان کو اگر واپس کر لیں تو یہ لوگ بالکل واپس چلے جائیں گے۔ محب وطن انڈین ہیں سارے لیکن قانون کو ایکسیپٹ نہیں کر رہے۔ اپنے اس خالد بٹی کو برسبن آسٹریلیا سے اجازت دیجیے، اللہ حافظ۔ ٹھیک ہے جی، محب وطن انڈین لیکن قانون نہیں ایکسیپٹ کر رہے، انڈیا دی محبت سے رکھا دے وے جی۔ ਸਤਿ ਸ਼੍ਰੀ ਅਕਾਲ ਜੀ, ਇਹ ਤੁਸੀਂ ਪਕੜਿਆ ਬੈਨਰ ਸਟੈਂਡ ਵਿਦ ਇੰਡੀਅਨ ਫਾਰਮਰਸ ਹਰਿਆਣਾ ਸਪੋਰਟਸ ਫਾਰਮਰਸ, ਕੀ ਮਸਲਾ ਸਾਰਾ ਹੈ, ਕਿਉਂ ਇੰਨੇ ਜ਼ਿਆਦਾ ਲੋਕ ਇਕੱਠੇ ਹੋ? ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਆਪਣੇ ਪੰਜਾਬ ਦੇ ਆਪਣੇ ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ, ਉਹ ਚਾਹੇ ਪੰਜਾਬ ਦੇ, ਹਰਿਆਣੇ ਦੇ, ਪੂਰੇ ਇੰਡੀਆ ਦੇ। ਜਿਹੜੇ ਮੋਦੀ ਸਰਕਾਰ ਨੇ 3 ਕਾਨੂੰਨ ਬਣਾਏ ਹੈਗੇ ਆ, ਅਸੀਂ ਉਹਨਾਂ ਦੇ ਖਿਲਾਫ ਆਪਣੇ ਕਿਸਾਨਾਂ ਦੀ ਸਪੋਰਟ ਕਰ ਰਹੇ ਹਾਂ। ਮੋਦੀ ਸਰਕਾਰ ਨੇ ਆਪਣੇ ਵੱਲੋਂ ਕਿਹਾ ਕਿ ਅਸੀਂ ਚੰਗੇ ਕੀਤੇ ਆ, ਪਰ ਉਹਨਾਂ ਦੇ ਵਿੱਚ ਉਹਨਾਂ ਨੂੰ ਕਿਸਾਨਾਂ ਨੂੰ ਇੱਕ ਤਰ੍ਹਾਂ ਬਿਲਕੁਲ ਹੀ ਕਮਜ਼ੋਰ ਕਰਨ ਦਾ ਤਰੀਕਾ ਬਣਾਇਆ ਹੈ ਕਿ ਪ੍ਰਾਈਵੇਟਾਈਜੇਸ਼ਨ ਕਰ ਦਿੱਤੀ ਹੈਗੀ ਆ। ਸੋ ਅਸੀਂ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਇਹ ਆਪਣੇ ਕਾਨੂੰਨ ਵਾਪਸ ਲੈ ਲੇ। ਲੇਕਿਨ ਤੁਸੀਂ ਸਮਝਦੇ ਹੋ ਕਿ ਇੰਨੇ ਸਾਰੇ ਲੋਕ ਅਗਰ ਸਟਰੀਟ 'ਤੇ ਆਉਣਗੇ ਜਾਂ ਇਹਤਜਾਜ ਹੋਏਗਾ, ਕਿਆ ਇਹ ਦਿੱਲੀ ਤੱਕ ਆਵਾਜ਼ ਜਾਏਗੀ, ਐਵਾਨਾਂ ਦੇ ਵਿੱਚ ਖੜਾਕ ਹੋਏਗਾ? ਹਾਂਜੀ ਹਾਂਜੀ ਬਿਲਕੁਲ। ਤੁਸੀਂ ਦੇਖੋ ਦਿੱਲੀ 'ਚ ਕਿੰਨੇ, ਦਿੱਲੀ ਨੂੰ ਚਾਰੇ ਪਾਸੇ ਤੋਂ ਸਾਰੇ ਕਿਸਾਨਾਂ ਨੇ ਘੇਰਿਆ ਹੋਇਆ, ਲੋਕ ਆਪਣੇ ਘਰ ਬਾਰ ਛੱਡ ਕੇ ਦਿੱਲੀ ਪਹੁੰਚ ਰਹੇ। ਅਸੀਂ ਵੀ ਇੱਥੇ ਦੂਰ ਹੈਗੇ ਹਾਂ, ਅਸੀਂ ਉੱਥੇ ਨਹੀਂ ਜਾ ਸਕਦੇ, ਪਰ ਸਾਡੀ, ਅਸੀਂ ਆਪਣੇ ਪੰਜਾਬ ਨੂੰ, ਆਪਣੇ ਹਰਿਆਣਾ, ਸਾਰੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਦੇ ਹਾਂ। ਅਸੀਂ ਉਹਨਾਂ ਦੇ ਨਾਲ ਹਾਂ, ਅਸੀਂ ਉਹਨਾਂ ਦੇ ਹੱਕ 'ਚ ਆਵਾਜ਼ ਚੁੱਕਾਂਗੇ ਅਤੇ ਬਿਲਕੁਲ ਉਹਨਾਂ ਨੂੰ ਸਪੋਰਟ ਕਰਾਂਗੇ। ਕਦੋਂ ਤੱਕ ਇਹਤਜਾਜ ਦਾ ਸਿਲਸਿਲਾ ਜਾਰੀ ਰਹੇਗਾ? ਅੱਜ ਅਸੀਂ ਇੱਥੇ ਨਹੀਂ, ਅੱਜ ਨਹੀਂ, ਜਦ ਤੱਕ ਕਾਨੂੰਨ ਨਹੀਂ ਰਿਵੋਕ ਹੁੰਦੇ, ਵਾਪਸ ਨਹੀਂ ਹੁੰਦੇ, ਇਹਤਜਾਜ ਜਾਰੀ ਰਹੇਗਾ ਪੂਰੀ ਦੁਨੀਆ ਤੇ, ਇੰਡੀਆ 'ਚ ਜਾਂ ਬਸ ਕੋਸ਼ਿਸ਼ ਹੈ, ਕਾਮਯਾਬ ਹੋ ਗਈ ਤੇ ਠੀਕ ਹੈ, ਨਹੀਂ ਹੋਈ ਤੇ ਖੈਰ ਮੰਨ ਲਾਂਗੇ। ਬਿਲਕੁਲ ਬਿਲਕੁਲ, ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਉਨਾ ਚਿਰ ਇਹ ਇਤਰਾਜ਼ ਜਾਰੀ ਹੀ ਰਹੇਗਾ, ਅਸੀਂ ਉਸ ਦੇ ਖਿਲਾਫ ਖੜੇ ਰਵਾਂਗੇ। ਅਸੀਂ ਨਹੀਂ, ਸਾਰੇ ਕਿਸਾਨ, ਸਾਰਾ ਦੇਸ਼, ਦੁਨੀਆ ਦੇ ਕਿਸਾਨ ਜਿੱਥੇ ਵੀ ਬੈਠੇ ਹੈਗੇ ਆ, ਸਾਰੇ ਇਸ ਦੇ ਖਿਲਾਫ ਖੜੇ ਰਹਿਣਗੇ ਜਿੰਨਾ ਚਿਰ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ। ਬਿਲਕੁਲ ਠੀਕ, ਸਤਿ ਸ਼੍ਰੀ ਅਕਾਲ।
ਮਲਿਕ ਸਾਹਿਬ ਤੁਸੀਂ ਕਿੱਥੇ ਜਾਓ? ਮੈਂ ਮਲਿਕ ਬਣਾ ਦਿਆ ਹੁਣ ਮੈਂ ਰਿਹਾ ਕਰੇ।